मंदिर च चल रही सी आरती अंदर वड़ के करवा दिती बंद। हिंदू संगठना ने किया जम के प्रदर्शन, हुण पुलिस ने दूसरा पक्ष रख्या सामने। दस दे के मंदिर दे अंदर आरती चल रही सी ते कुछ लोकां वल्लों अंदर वड़ के आरती रुकवा दिती गई ते हिंदू संगठना वल्लों इसका विरोध किया गया ते जम के प्रदर्शन भी किया गया ते इन्हां वल्लों इल्जाम भी लगाए गए कि मंदिर अंदर ये बूट पा के दाखिल होए सी। जिसके चलदियां पुलिस ने इस मामले संबंधी जांच की गल कही है। हालांकि इस मामले दे विच एडीसीपी रुपिंदर कौर सरा ने दस्या कि मंदिर दे नाल रहिंदे गुआंढियां वल्लों आवाज़ उच्ची होण दे चलदियां कई बार मंदिर दे पुजारी नूं दस्या गया, पर कल भी आवाज़ ज़्यादा उच्ची होण दे चलदियां एक घटना सामने आई है, जिस तों बाद पूरे मामले की गंभीरता नाल जांच अते पड़ताल की जा रही है। हालांकि हिंदू संगठना ने इस मामले दे विच आरोपियों खिलाफ सख्त कार्रवाई की मांग की है। सर असी कला महाकाल की महाआरती कर रहे सी, कुछ शिवरात्रि लोग आए, उन्होंने आके साड़ी आरती बंद कराई, कहो आरती बंद करो, असी आरती नहीं करनी देनी थोड़ी, कहते आरती नहीं करनी देनी, बस ढोलनी गाड़े बजाते जो जो तुम तो अपने ढोलनी गाड़े चक्के तो अपने भजो। असी क्या भी साढ़े बापू साढ़े तो महाकाल जी बैठे, असं कभी जाइए, कहते अपने महाकाल में लैके भजो तुम, कहते सारे तो असी अपनी प्रशासन अभिशेष लिखवाई है ये अपने प्रशासन ने। ਕਿੰਨੇ ਵਜੇ ਦੀ ਗੱਲ ਸੀ ਸਰ? ਇਹ ਸਾਹਮਣੇ 6:30 ਵਜੇ ਤੋਂ ਲੈ ਕੇ 7:30 ਦੇ ਵਿੱਚ ਗੱਲ ਹੈ ਜੀ। ਅੱਛਾ 6 ਵਜੇ ਤੁਹਾਡੀ ਗੱਲ ਹੋਈ, ਉਸ ਤੋਂ ਬਾਅਦ ਇਹਨਾਂ ਨੇ ਪੁਲਿਸ ਮੁਲਾਜ਼ਮਾਂ ਨੇ ਬੰਦੇ ਨੂੰ ਫੜਿਆ ਸੀਗਾ? ਹਾਂਜੀ ਫੜਿਆ ਜੀ, ਅੰਦਰ ਹਾਂਜੀ ਫੜਿਆ, ਅੰਦਰ ਕੇ ਉਹਨਾਂ ਨੇ। ਕਿੰਨੇ ਵਜੇ ਟਾਈਮ ਲੈ ਕੇ ਗਏ ਸੀਗੇ? ਅਸੀਂ 12 ਵਜੇ ਦਾ ਟਾਈਮ ਲੈ ਕੇ ਗਏ ਸੀ ਇਹਨਾਂ ਨੂੰ। 12 ਵਜੇ ਟਾਈਮ ਲੱਗੇ। ਹਾਂਜੀ ਸਵੇਰੇ ਪ੍ਰਸ਼ਾਸਨ ਨੇ ਗੱਲ ਸੁਣੀ ਤੁਹਾਡੀ? ਹਾਂਜੀ ਸੁਣੀ ਜੀ, ਅਸੀਂ ਸਾਰੇ ਰਾਤ ਇੱਥੇ ਰਹੇ, 2 ਵਜੇ ਤੱਕ ਅਸੀਂ ਇੱਥੇ ਸੀ, ਮੈਂ ਤੇ ਸਾਡੇ ਮੇਰੇ ਬ੍ਰਦਰ ਰਾਹੁਲ ਪੱਟੀ ਜੀ, ਇਹ ਵੀ ਰਾਤੀ 2 ਵਜੇ ਤੱਕ ਇੱਥੇ ਬੈਠੇ ਸੀ ਮੇਰੇ ਨਾਲ। ਜਿਹੜੇ ਬੰਦੇ ਆਏ ਸੀ ਉਹਨਾਂ ਨੂੰ ਤੁਸੀਂ ਪਛਾਣਿਆ ਸੀਗਾ? ਹਾਂਜੀ ਹਾਂਜੀ ਪਛਾਣਨੇ ਨਹੀਂ, ਅਸੀਂ ਪਛਾਣਨੇ ਨਹੀਂ ਕੀਆ ਜੀ। चलो मन हार मरीज मान लें, जो मतलब डीजे वजदे उची उची आवाज करके बंद कर, हिमांशु वर्मा जी। हाँ जी, मौके वारदात आप आरती कर रहे थे, उस वेले वारदात कुछ नहीं, जिदा आप आरती कर सी, चलती आरती दौरान कुछ शख्स अंदर आए साढ़े को, मूँह से मास्क बनया हुआ, जुत्ते पाए हुए थे, चलती आरती में इन्होंने आरती रुकवाती साड़ी, आरती रुकवाने तो बाद जब आप इन्होंने रिक्वेस्ट की भी तुम आरती क्यों रुकवाई है, तो साढ़े नाल बदतमीजी करके अश्लील गाला कड़न लग गए सारे सानू, तो उत्थे आपां कुछ एक्शन नहीं लिता, आपां सीधा पुलिस नूं फोन लाया, आपां प्रशासन दे मतलब दायरे विच रह के काम किया, आपां आ नहीं किया भी आपां 15-20 मुंडे असीं लड़ीए, आपां तां फोन ला के बस पुलिस नूं फोन लाया भी पुलिस आई, फिर उत्थे मौके जाने आए सीगे तुहाडे तों मंदिर दे विच 6-7 जाने उदां आए सीगे, बाकी महल्ले वाले बाहर खड़े सी सारे जी, उदां सीगे। पुलिस वल्लों आश्वासन की दित्ता गया सी कल रात? पुलिस वल्लों आश्वासन दई सीगे भी आपां परचा दर्ज करांगे, ते बाकी पुलिस तां लै गई सी चक्के नाल ही। तुहाडा टाइम तुसीं आपां सवेर दा टाइम पुलिस प्रशासन दित्ता सी तुहानूं? ਨਹੀਂ ਅਸੀਂ ਆਪ ਹੀ ਲਿੱਤਾ ਸੀ, ਅਸੀਂ ਆਪ ਹੀ ਲਿੱਤਾ। ਹਾਂਜੀ ਹਾਂਜੀ। ਕਿੰਨੇ ਦਾ ਟਾਈਮ ਲਿੱਤਾ ਸੀ? ਸਵੇਰ 12 ਵਜੇ ਦਾ ਹੀ ਲਿੱਤਾ ਸੀ। 12 ਵਜੇ ਟਾਈਮ ਲਿੱਤਾ ਸੀ। ਹਾਂਜੀ ਹਾਂਜੀ। ਪਰਚਾ ਹੋ ਗਿਆ ਜੀ? ਪਰਚਾ ਹਲੇ ਕੁਝ ਨਹੀਂ ਦੱਸਿਆ ਇਹਨਾਂ ਨੇ। ਕੱਲ ਦੀ ਰਾਤ ਜਿਹੜੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਡਿਵੀਜ਼ਨ ਨੰਬਰ 2 ਦੇ ਜਿਹੜਾ ਹੈ ਇੱਕ ਮੰਦਿਰ ਹੈ ਇਸਲਾਮਗੰਜ ਦੇ ਵਿੱਚ ਮਹਾਕਾਲ ਜੀ ਦਾ, ਉੱਥੇ ਜਿਹੜੇ ਪੜੋਸੀ ਆ ਪੜੋਸੀਆਂ ਵੱਲੋਂ ਇਤਰਾਜ਼ ਜਤਾਉਂਦੇ ਹੋਏ ਕਿ ਜਿਹੜੀ ਉੱਥੇ ਆਰਤੀ ਚੱਲ ਰਹੀ ਸੀ ਆਵਾਜ਼ ਕਾਫੀ ਉੱਚੀ ਸੀ, ਇਤਰਾਜ਼ ਜਤਾਉਂਦੇ ਹੋਏ ਤੇ ਉਹ ਕੋਈ ਸ਼ੋਰੀ ਮੰਦਿਰ ਦੇ ਅੰਦਰ ਪ੍ਰੈਮਿਸਿਸ ਦੇ ਅੰਦਰ ਐਂਟਰ ਕਰਕੇ ਸੀ, ਜਿਹਦੇ 'ਤੇ ਪੁਲਿਸ ਤੁਰੰਤ ਮੌਕੇ 'ਤੇ ਪਹੁੰਚੀ ਔਰ ਉਹਨਾਂ ਵੱਲੋਂ ਜਿਹੜੀ ਆਪਣੀ ਬੰਦੀ ਕਾਰਵਾਈ ਸ਼ੁਰੂ ਕੀਤੀ ਸੀ। ਇਸ ਦੇ ਤਹਿਤ ਜਿਹੜੀ ਹੈਗੀ ਆ ਪ੍ਰੋਪਰਲੀ ਇਹਨੂੰ ਵੈਰੀਫਾਈ ਕੀਤਾ ਜਾ ਰਿਹਾ ਅਤੇ ਜਿਹੜੇ ਵੀ ਇਹਦੇ 'ਤੇ ਕਾਨੂੰਨ ਦੇ ਮੁਤਾਬਿਕ ਕਾਰਵਾਈ ਬਣਦੀ ਹੈ ਉਹ ਸਾਡੀ ਟੀਮ ਵੱਲੋਂ ਅਮਲ 'ਚ ਲਿਆਂਦੀ ਜਾ ਚੁੱਕੀ ਲਿਆਂਦੀ ਜਾ ਰਹੀ ਹੈ। ਬੰਦੇ ਵੀ ਕਿੰਨੇ ਕੁ ਬੰਦੇ ਸੀਗੇ ਅਤੇ ਕੀ ਅਰੈਸਟ ਵਗੈਰਾ ਵੀ ਕਿਸੇ ਨੂੰ ਕੀਤਾ? ਨਹੀਂ ਜੀ, ਇਹਦੇ 'ਚ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ ਜੀ, ਕਿਉਂਕਿ ਜਿਹੜੇ ਵੀ ਧਾਰਮਿਕ ਮਸਲੇ ਨੇ ਉਹਨਾਂ ਨੂੰ ਉਹ ਸਾਰਿਆਂ ਦੇ ਆਪਣੇ ਸਾਂਝੇ ਹੁੰਦੇ ਨੇ ਔਰ ਪੁਲਿਸ ਮੁਸਤੈਦ ਹੈ ਤੇ ਪੁਲਿਸ ਫੌਰਨ ਜਿਹੜੀ ਇਹਦੇ ਤੇ ਇਹਨਾਂ ਨੇ ਐਕਟ ਕੀਤਾ। ਪਹਿਲਾਂ ਵੀ ਕੋਈ ਮਾਮਲਾ ਸਾਹਮਣੇ ਆ ਸੀ? ਹਾਂਜੀ, ਇਹਨਾਂ ਦਾ ਕੁਝ ਪੁਰਾਣਾ ਸੀ ਮੰਦਿਰ ਔਰ ਪੜੋਸੀਆਂ ਦਾ ਕਿ ਆਵਾਜ਼ ਜਿਹੜੀ ਹੈਗੀ ਆ ਆਰਤੀ ਦੀ ਜਾਂ ਉੱਥੇ ਜੋ ਵੀ ਸਮਾਗਮ ਹੁੰਦੇ ਨੇ ਧਾਰਮਿਕ ਉਹਨਾਂ ਦੀ ਆਵਾਜ਼ ਕਾਫੀ ਉੱਚੀ ਹੈ ਤੇ ਜਿਹੜਾ ਪੜੋਸੀ ਉਹਨਾਂ ਦੀ ਦੀਵਾਰ ਸਾਂਝੀ ਹੈ ਉਹ ਪੜੋਸੀ ਨੂੰ ਹਾਰਟ ਦਾ ਇਸ਼ੂ ਹੈ ਤੇ ਉਹਦੀ ਕੋਈ ਸਰਜਰੀ ਵੀ ਹੋਈ ਹੈ, ਇਸ ਕਰਕੇ ਉਹਨਾਂ ਨੇ ਪਹਿਲੇ ਵੀ ਆਈ ਥਿੰਕ ਪੁਜਾਰੀ ਅਤੇ ਉਹਨਾਂ ਦੀ ਟੀਮ ਨੂੰ ਰਿਕੁਐਸਟ ਕੀਤਾ ਸੀ
ਤੇ ਇਹਨਾਂ ਨੇ ਆਪਸੀ ਭਾਈਚਾਰੇ ਦੇ ਤੌਰ ਤੇ ਜਿਹੜੀ ਹੈਗੀ ਉਹ ਨਿਯਮਿਤ ਕਰ ਲਈ ਸੀ ਕਿ ਅਸੀਂ ਉਹਦਾ ਸਮਾਂ ਜਿਹੜਾ ਹੈਗਾ ਨਿਰਧਾਰਿਤ ਜਾਂ ਜਿਹੜੀ ਉਹਦੀ ਆਵਾਜ਼ ਹੈ ਉਹਨੂੰ ਟੋਨ ਡਾਊਨ ਰੱਖਾਂਗੇ। ਕੱਲ੍ਹ ਕਿਤੇ ਆਵਾਜ਼ ਜਿਹੜੀ ਉਹ ਟੋਨ ਡਾਊਨ ਨਹੀਂ ਸੀ, ਉਹਨਾਂ ਨੂੰ ਥੋੜ੍ਹੀ ਉੱਚੀ ਅਤੇ ਡਿਸਟਰਬੈਂਸ ਹੋਈ, ਉਹ ਤਹਿਸ ਦੇ ਵਿੱਚ ਆ ਕੇ ਜਿਹੜਾ ਇਹ ਰਿਐਕਸ਼ਨ ਹੋਇਆ ਅਤੇ ਉਹਦੇ ਵੱਲੋਂ ਇਹਨੂੰ ਪੁਲਿਸ ਵੱਲੋਂ ਪੂਰੀ ਇਹਦੀ ਜਾਂਚ ਕਰਕੇ ਜਿਹੜੀਆਂ ਟੀਮਸ ਨੂੰ ਅਸੀਂ ਵੈਰੀਫਾਈ ਕਰਕੇ ਮੌਕੇ 'ਤੇ ਜਾ ਕੇ ਸਾਰੀ ਜਿਹੜੀ ਬਣਦੀ ਕਾਰਵਾਈ ਅਸੀਂ ਅਮਲ 'ਚ ਲਿਆ ਕੇ ਮੁਕੰਮਲ ਜਿਹੜੀ ਹੈਗੀ ਕਾਰਵਾਈ ਹੁੰਦੀ ਹੈ ਉਹਦੀ ਅਸੀਂ ਤੁਹਾਨੂੰ ਜਾਣਕਾਰੀ ਸਾਰੀ ਮੀਡੀਆ ਨੂੰ ਦੇਵਾਂਗੇ।